ਹੈਲੋ ਬਾਈ ਜੀ, ਕੀ ਹਾਲ ਆ ਤੁਹਾਡੇ ਸਾਰਿਆਂ ਦੇ। ਅੱਜ ਮੈਂ ਤੁਹਾਨੂੰ ਆਪਣੀ ਬਜੀਗਰ ਚਿੜੀਆਂ ਵਾਸਤੇ ਬਣਾਈ ਹੋਈ ਕਲੋਨੀ ਦਿਖਾਉਣ ਲੱਗਿਆ। ਪਹਿਲਾਂ ਤਾਂ ਮੇਰੀ ਹੱਥ ਜੋੜ ਕੇ ਸਾਰੇ ਯਾਰਾਂ ਦੋਸਤਾਂ ਨੂੰ ਬੇਨਤੀ ਆ ਵੀ ਜਿਹਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਉਹ ਮੇਰਾ ਚੈਨਲ ਸਬਸਕ੍ਰਾਈਬ ਕਰੋ, ਤਾਂ ਕਿ ਜਿਹੜੀ ਆਪਾਂ ਕੋਈ ਵੀ ਨਵੀਂ ਵੀਡੀਓ ਪਾਈਏ ਤੁਹਾਨੂੰ ਉਸ ਦਾ ਪਤਾ ਲੱਗ ਸਕੇ। ਮੈਂ ਇਹ ਹੁਣ 15 ਚਿੜੀਆਂ ਤੋਂ ਸਟਾਰਟ ਕੀਤਾ ਸੀ। ਪਹਿਲਾਂ ਮੈਂ ਰੱਖਿਆ ਸੀ ਘਰੇ ਮੈਂ 3.5 ਸਾਲ ਰੱਖੀਆਂ। ਹੁਣ ਮੈਂ ਇੱਥੇ ਆਪਣੀ ਸ਼ੌਪ 'ਤੇ ਉੱਪਰ ਪੜਛਾਤੀ ਸੀ, ਉੱਥੇ ਮੈਂ ਇਹਨਾਂ ਦੀ ਕਲੋਨੀ ਟੈਪ ਪਿੰਜਰਾ ਬਣਾਤਾ ਵੱਡਾ, ਕਾਫੀ 20 ਫੁੱਟ ਲੰਮਾ ਪਿੰਜਰਾ। ਇਹਦੇ ਵਿੱਚ ਇਹ ਬਹੁਤ ਖੁਸ਼ ਰਹਿੰਦੀਆਂ। ਤੁਹਾਨੂੰ ਮੈਂ ਜਿੰਨੀ ਕੁ ਮੈਨੂੰ ਜਾਣਕਾਰੀ ਇਹਨਾਂ ਬਾਰੇ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗਾ। ਜੇ ਮੈਂ ਤੁਹਾਨੂੰ ਇਹਨਾਂ ਦਾ ਸਾਰੀ ਕਲੋਨੀ ਬਾਰੇ ਜਾਣਕਾਰੀ ਦਿੰਦਾ ਰਿਹਾ ਕਰੂੰਗਾ ਵੀ ਕਿਹਨੇ ਕਦੋਂ ਆਂਡੇ ਧਰੇ ਆ, ਕਦੋਂ ਨਹੀਂ ਧਰੇ। ਦੇਖ ਰਹੇ ਹੋ ਤੁਸੀਂ, ਮੈਂ ਇਹਨਾਂ ਬਾਰੇ ਜਿੰਨਾ ਵੀ ਮੈਨੂੰ ਪਤਾ ਹੋਊ ਤੁਹਾਨੂੰ ਮੈਂ ਇਹਨਾਂ ਬਾਰੇ ਦੱਸਦਾ ਰਹੂੰਗਾ। ਮੈਂ ਬੋਤਲ ਵਿੱਚ ਪਾਣੀ ਪਾਇਆ ਟੰਗਿਆ ਵਾ, ਜਿਹੜੀ ਉਹ ਪੈਪ ਦੇਖ ਰਹੇ ਹੋ ਤੁਸੀਂ ਉਹ ਵਾਲੀ, ਇਹਦੇ ਵਿੱਚ ਮੈਂ ਇਹਨਾਂ ਨੂੰ ਦਾਣੇ ਪਾਏ ਆ। ਦਾਣੇ ਵਿੱਚ ਮੈਂ ਇਹਨਾਂ ਨੂੰ ਗੁੱਲੀ ਡੰਡਾ ਬਾਜਰਾ ਮਿਕਸ ਕਰਕੇ ਪਾਉਣਾ। ਇਹ ਬਹੁਤ ਖੁਸ਼ ਹੋ ਕੇ ਖਾਂਦੀਆਂ, ਗੁੱਲੀ ਡੰਡਾ ਬਹੁਤ ਖੁਸ਼ ਹੋ ਕੇ ਖਾਂਦੀਆਂ। ਬਾਕੀ ਮੈਂ ਇਹਨਾਂ ਨੂੰ ਪਾਲਕ ਤਾਂ ਡੇਲੀ ਪਾ ਦਿੰਦਾ। ਹੋਰ ਮੈਂ ਇਹਨਾਂ ਨੂੰ ਦੂਜਾ ਮੂੰਗੀ ਕਣਕ ਦੋਨੇ ਮਿਕਸ ਕਰਕੇ ਮੈਂ ਇੱਕ ਦਿਨ ਭਿਉਂ ਦਿੰਦਾ ਹੁੰਦਾ ਪਾਣੀ ਵਿੱਚ, ਅਤੇ ਦੂਜੇ ਦਿਨ ਕੱਢ ਕੇ ਪਾ ਦਈਦਾ ਇਹਨਾਂ ਨੂੰ। ਉਹ ਫੁੱਲ ਜਾਂਦੇ ਜਦੋਂ ਦਾਣੇ, ਇਹ ਬਹੁਤ ਯਾਨੀ ਕਿ ਖੁਸ਼ ਹੋ ਕੇ ਖਾਂਦੀਆਂ ਉਹ ਵੀ। ਇਹ ਜਿਹੜੇ ਮੈਂ ਇੱਧਰ ਗੱਲੇ ਵਗੈਰਾ ਜਾਂ ਝੌਂਪੜੀਆਂ ਵਗੈਰਾ ਲਾਏ ਆ, ਇਹਨਾਂ ਵਿੱਚ ਇਹਨਾਂ ਦੇ ਆਂਡੇ ਧਰੇ ਹੋਣਗੇ। ਮੈਂ ਤੁਹਾਨੂੰ ਦਿਖਾ ਦਿੰਦਾ। ਵਿੱਚ ਇੱਕ ਚਿੜੀ ਬੈਠੀ ਆ, ਇਹਦੇ ਵਿੱਚ ਆਂਡੇ ਇਹਦੇ ਭਰੇ ਆ। ਲਗਭਗ 21 ਦਿਨਾਂ ਬਾਅਦ ਇਹ ਆਂਡਿਆਂ ਵਿੱਚੋਂ ਬੱਚੇ ਕੱਢ ਲੈਂਦੀਆਂ ਵਾ। ਇਹਦੇ ਵਿੱਚ ਵੀ ਆਂਡੇ ਇਹਨਾਂ ਚਿੜੀਆਂ ਨੇ 3 ਝੋਲੀਆਂ ਕੱਢਤੀਆਂ। ਇਹਦੇ ਵਿੱਚ ਵੀ ਚਿੜੀ ਸੀ ਉੱਡ ਗਈ, ਵਿੱਚ ਇਹਦੇ ਆਂਡੇ ਪਏ ਆ 5। ਮੈਂ ਇਹਨਾਂ ਨੂੰ ਵਿੱਚ ਇਹਦੇ ਮੈਂ ਬਲਬ ਲਾਏ ਵੇ ਆ। ਸਿਆਲਾਂ ਵਿੱਚ ਮੈਂ ਇਹਨਾਂ ਨੂੰ ਦੂਜੇ ਬਲਬ ਲਾ ਦਿੰਦਾ 100 ਵਾਟ ਦੇ, ਉਹਦੇ ਨਾਲ ਇਹਨਾਂ ਨੂੰ ਗਰਮੈਸ਼ ਰਹਿੰਦੀ ਆ। ਗਰਮੀਆਂ 'ਚ ਮੈਂ ਇਹਨਾਂ ਨੂੰ ਟਿਊਬਾਂ ਲਾ ਦਿੰਦਾ ਵਾ, ਇਹਨਾਂ ਨੂੰ ਚਾਨਣੀ ਚਾਹੀਦਾ ਬਸ। ਹੋਰ ਵੀਰੇ ਜਿੰਨੀ ਮੈਨੂੰ ਇਹਨਾਂ ਬਾਰੇ ਨੌਲੇਜ ਹੋਊਗੀ ਮੈਂ ਤੁਹਾਨੂੰ ਦੱਸਦਾ ਰਹੂੰਗਾ। ਜੇ ਕਿਸੇ ਵੀਰ ਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਮੇਰਾ ਚੈਨਲ ਸਬਸਕ੍ਰਾਈਬ ਕਰੋ। ਜੇ ਕੋਈ ਕਿਸੇ ਮੇਰੇ ਵੀਰ ਦੀਆਂ ਚਿੜੀਆਂ ਰੱਖੀਆਂ, ਉਹਨੂੰ ਕਿਸੇ ਵੀ ਤਰ੍ਹਾਂ ਦੀ ਨੌਲੇਜ ਜਾਂ ਕਿਸੇ ਵੀ ਤਰ੍ਹਾਂ ਦੀ ਮੈਂ ਉਹਦੀ ਸਹਾਇਤਾ ਕਰ ਸਕਦਾ ਤਾਂ ਮੈਨੂੰ ਦੱਸ ਦਿਓ। ਮੈਨੂੰ ਕਮੈਂਟ 'ਚ ਦੱਸ ਦਿਓ ਵੀ ਕੀ ਪ੍ਰੋਬਲਮ ਆ ਕੀ ਨਹੀਂ। ਜਿੰਨਾ ਕੁ ਮੈਨੂੰ ਪਤਾ ਹੋਊਗਾ ਮੈਂ ਤੁਹਾਨੂੰ ਦੱਸੂਗਾ ਵੀ ਕੀ ਕਰਨਾ ਚਾਹੀਦਾ ਕੀ ਨਹੀਂ ਕਰਨਾ ਚਾਹੀਦਾ। ਓਕੇ ਵੀਰੇ, ਮਿਲਦੇ ਆ ਅਗਲੀ ਵੀਡੀਓ 'ਚ। ਕੋਈ ਗੱਲ ਨਹੀਂ, ਜਲਦੀ ਬਣਾਂਗੇ।